بسم اللہ الرحمن الرحیم، آباد ہو جیو ہو وہ صدقہ پنجتن پاک دا وس دے رہو، جتاں بندے دا قدم ہو سی حسین ہو سی اے ذکر تھی سی، جرا آگ سے ذکر نہ ہو سی او نہ ہو سی یہ ہو سی آباد ہوں، آکھے کو یہ ذکر نہ ہو سی جرا ایمیں آگ سے جو ذکر نہ ہو سی او آپ نہ ہو سی اے ہو سی، کوئی دشمن اہل بیت تنگ ہوئے جو شیئیں دے وے جساں نہیں وس سکدے، اسے کو او جا دے سو جتاں شیعہ نہ ہو جساں اٹھائیں رہ دوں او جہنم ہی کوئی آکھے تاں کوئی آکھے تاں اسے کوئی او جا دتو جتاں ہک شیعہ نہ من قرآن چا چوا اوہا جا ہی وانیا من کر ٹپنا دراہیں دے پارتے لڑنا ملاہیں دے نال تمنا جنتی بھونکنا علی کو تیڑی کوئی مقام ہے جتاں ذکر اہل بیت ہو سی جتاں بندے دا قدم ہو سی انسان ہو سی ذکر شبیر ہو سی جرا آنکھ سے ذکر نہ ہو سی او نہ ہو سی اے ہو سی کوئی آنکھے میں مٹا چھوڑا توں ناراض نہ تھیویوں کو مٹا ماندے آج کنو 1400 سال پچھی تے نگاہ کر بنو میاد بدماش دیکھ عباسیں کو دیکھو آدن ذکر نہ ہو سی قبراں پٹایاں نہران چلایاں جو اے مر ونین آپ مر گے کئی باہ سر گے کل بھی علی ہتے آج بھی علی آباد ہو جیو ہو وہ کل بھی علی ہاں کل بھی جیو ہو کل بھی علی ہتے آج بھی علی ہے ان ٹائم بھی جمجیں لا یزید یزید نہا جمجیں ولے ہر ہر نہا ماں کو یزید پیدا نہ چاہتے نہ ہر پیدا چاہ ہیں دنیا تے ہر ری بنین تے یزیدی جنہیں من کی تے ہر رن جنہیں نام منن اجی یزیدن آباد ہوں میں جی میں ہوں میں ہون ٹائم بھی ویل ہائی علی کو من گھن بغیر علی دے تے کو بہشت مل دیے نماز تے میں کو تا قرآن چچوا بلکل ہونی تھا ہی چاہیسا نمازہ نہ پارتوں سے تُنہ مسلح کھا چھوڑ نمازہ نہ پار مسلح ویڑھتے کھا چھوڑ بہشت کائیں نہ مل سی ہون ٹائم ہی ویل ہائی اہل بیت کسیان اندی محبت ہے تا نمازی ہے اندی محبت نہیں تے نماز دیتا ایمیں نماز جو سٹائن تے سائیکل کراوے تے ملہ گدی تے چڑھا بیٹھا ہوئے جیو ہو جیو ہو آباد ہو جیو ہو آباد ہو جیو ہو جیو ہو جیو ہو جی میں ہوں ہیں کوئی آنکھ ہے تاں کہیں دے پیر کو کوئی نہیں منے دا تو ہندے ویچ کمی ہوں دیئے علی ایچ کوئی کمی نہیں کمی کمی چھو دیئے علی سیاد ہے ہاں جی ہاں علی سیاد ہے آباد ہوا جی وہ ہوا کمی کمی چھو دیئے علی سیاد ہے تیڑے ایچے نہ ہوں انتہ دستی دا قصور نہیں تائیں بنائیں نساں تلاش کتن بنائی سیتا ماویہ ہو سے چن سیتا علی ہو سے بات ہوئے جیو ہو وہ آپ بنائی سیتا ماویہ ہو سی ہاں کنوں گھن سیتا علی ہو سی بات ہوئے جیو ہو وہ
ਜੀਵੋ ਹੋਵੋ, ਸਦਕਾ ਪੰਚਤਨ ਪਾਕ ਦਾ ਵਸਦੇ ਰਹੋ। ਮੋਮਨ ਅਮੀਰ ਕੈਨਾਤ ਫਰਮੈਂਦੇ ਕੀਮਤ ਮਾਰੇ ਹਮ ਹੋ, ਬੰਦੇ ਦੀ ਕੀਮਤ ਬੰਦੇ ਦੀ ਬੰਦਾਈ 'ਚ ਬੰਦੇ। ਜੋ ਬੰਦਾ ਬੰਦੇ ਦਾ ਪੁੱਤਰ ਹੋਵੇ ਤਾਂ ਮੁਹੱਬਤ ਅਲੀ ਹੈ ਤਾਂ ਬੰਦਾ, ਜੋ ਦੁਸ਼ਮਣ ਤਾਂ ਦਰਿੰਦਾ ਜਾਨਵਰ ਹੈ। ਜਾਨਵਰ ਚੜਾ ਪੁਛ ਦਾ ਫਰਕ ਹੈ। ਛੜਾ ਪੂਛੜ ਦਾ ਫਰਕ ਹੈ। ਮੁਹੱਬਤ ਅਲੀ ਹੈ ਤਾਂ ਨਮਾਜ਼ ਹੈ, ਨਾ ਤਾਂ ਕਈ ਸ਼ੈ ਕਹਿਣ ਹੀ। ਅਮੀਰ ਕੈਨਾਤ ਫਰਮਾਉਂਦੇ ਜਿਹਦਾ ਮਕਸਦ ਵੱਡਾ ਹੁੰਦਾ ਸ਼ਾਨਾ ਵੱਡਿਆ। ਅੱਜ ਕੱਲ੍ਹ ਹਜ਼ਾਰਾਂ ਸਾਲ ਪਿੱਛੇ ਤੇ ਵੱਲ ਇੱਕ ਮਸਤੂਰ ਹੈ, ਇਹ ਜੀ ਜਾਤ ਬੈਠੀ ਤਾਂ ਪਾਣੀ ਦਾ ਘੋਟੀ ਕਹਿੰਦੀ ਪਹਾੜ ਬਾਲ ਕੱਲਾ ਸਮਾਈ ਬੈਠੀ ਹੈ। ਮਕਸਦ ਜੋ ਬੁਲਾਉਂਦਾ ਆਖਦ ਮਤਾ ਮਾਸੂਮ ਮਰ ਹੀ ਵੰਜੇ, ਇੱਕ ਦਫ਼ਾ ਦੌੜੀ, ਬੈ ਦਫ਼ਾ ਸੱਤ ਦਫ਼ਾ ਦੌੜੀ, ਵੱਲੀ ਤਾਂ ਪਾਣੀ ਜਾਰੀ ਹਾ। ਰਾ ਫਰਮਾਇਆ ਹਾਜ਼ਰਾ ਤੂੰ ਮਾਸੂਮ ਦੇ ਕਿਤੇ ਕੋਸ਼ਿਸ਼ ਕੀਤੀ ਆਈ, ਜੇ ਜਾ ਤੇ ਤੂੰ ਬਣੀ ਆਈ, ਇੱਥੇ ਹੀ ਮੁੱਲਾ ਨਾ ਭਜਾਵਾਂ ਤਾਂ ਅਲੀ ਦਾ ਰੱਬ ਹੀ ਨਹੀਂ। ਜੀਵੇ ਹੋਵੇ ਆਬਾਦ ਹੋ, ਜੀਵੇ ਹੋਵੋ ਜਾਤੇ। ਜੀਵੋ ਹੋਵੋ, ਜ਼ਿਕਰ ਹਲ ਬੈਤ ਥੀਂਦੇ ਥੀਂਦਾ ਰਾਹ ਸੀ, ਹੁਣ ਹੀ ਥੀਂਦਾ ਪਿਆ, ਹੁਣ ਕਾਹ ਨਹੀਂ ਥੀਂਦਾ ਪਿਆ। ਐਵੇਂ ਨਾਰਾਜ਼ ਤੇ ਵਜਨ ਸ਼ੀਆ ਸਹਾਬਾ ਕੋ ਮੰਨਦੇ, ਅਸਾਂ ਸਹਾਬਾ ਦੇ ਦਰ ਦੇ ਕੁੱਤੇ ਦੇ ਕੁੱਤੇ ਨੂੰ, ਜਿਹੜਾ ਸਾਹਾਬੀ ਬੁੱਧ ਕੁਝ ਜੁਮਾ ਫਰਾਏ ਹੋ ਕੋ ਮੰਨੂ ਚਾ ਸਾਹਬਾ ਕੋ ਮਨੇ ਦੋ ਨੌਕਰੂ ਸਾਹਬਾ ਦੇ ਕੁਝ ਕੁਝ ਮਾਂ ਜੋ ਪੜਾਵੇ ਬੋਲਾ ਪੜ੍ਹੇ ਵਨੂ ਤੇਰੇ ਕੋ ਬਹੁਤ ਤੇ ਜੁਮੇ ਦਾ ਪਤਾ ਹੀ ਕਾਨੀ ਅਲੀ ਅਲੀ ਏ ਤੈ ਆਪ ਬਣਾ ਇਹਨਾਂ ਸਾਂ ਤਲਾਸ਼ ਕੀਤੇ, ਤੂੰ ਅੰਧਾ ਹੀ ਤੂੰ ਹੀ ਤਲਾਸ਼ ਕਰ ਅਲੀ ਏ ਕੋਈ ਕਮੀ ਦੱਸ, ਕੋਈ ਕਹੇ ਕੋ ਨਹੀਂ ਮਨੇ ਦਾ ਉਹਦੇ ਵਿੱਚ ਕਮੀਆਂ ਹੁੰਦੀਆਂ, ਅਲੀ ਇਹ ਕੋਈ ਕਮੀ ਦੱਸ, ਕੋਈ ਹਿੱਕ ਹਿੱਕ ਕਹੇ ਕਾਗਜ਼ ਡਿੱਠੇ ਪੇਚ ਦਿਖਾ ਦੇ, ਜੋ ਜੰਗ ਤੇ ਅਲੀ ਭੱਜ ਗਏ ਤੇ ਬਿਆਹ ਕੋਈ ਖੜਾ ਰਹਿ ਗਿਆ। ਹੁਣ ਤਾਂ ਟਾਈਮ ਹੀ ਵੇਲਾ ਹੀ ਜਿਮ ਜੇ ਕੋਈ ਯਜ਼ੀਦ ਕਹਿੰਦੀ, ਜਿਮ ਜੇ ਹੋਰ ਕਹਾਣੀ ਹੈ, ਦੁਨੀਆਂ ਤੇ ਯਜ਼ੀਦ ਹੀ ਬਣਦੇ ਨੇ, ਹੋਰ ਹੀ ਥਾਂ ਹੀ ਬਣਦੇ ਨੇ, ਹੁਣ ਹੀ ਬਣ ਸਕਦੇ ਨੇ ਤੇ ਬਣਦੇ ਪਿੰਨ ਹੁਣ ਹੀ ਬਣਦੇ ਪਿੰਨ। ਹੁਣ ਤਾਂ ਟਾਈਮ ਹੀ ਨਮਾਜ਼ ਤਾਂ ਕਬੂਲੀ ਜੋ ਇਨ੍ਹੇ ਦੀ ਮੁਹੱਬਤ ਹੈ ਤਾਂ, ਨਾ ਤਾਂ ਇੱਤੀ ਪਿਆ ਹੀ ਪੜ੍ਹੀ ਆ ਤਾਂ ਰੋਜ਼ਾ ਕਬੂਲੀ ਜੋ ਇਹ ਹਿੰ ਤਾਂ, ਨਾ ਤਾਂ ਰੋਜ਼ਾ ਨਹੀਂ ਸਮਝੀ ਘਰ ਦਾਣੇ ਨਾ ਹਾਨੀ। ਹਾਂ ਇਮਾਨ ਨਾਲ ਹਿੰ ਦੀ ਮੁਹੱਬਤ ਹੈ ਤਾਂ ਨਮਾਜ਼ ਹੈ। ਮੈਂ ਆਪ ਨਹੀਂ ਆਦਾ ਹਸਨੈਣ ਦਾ ਨਾਨਾ ਫਰਮਾਇਂਦਾ ਯਾਲੀ, 10,000 ਸਾਲ ਬੰਦਾ ਜੀਂਦਾ ਰਹੇ, 10,000 ਸਾਲ ਹੱਜ ਇੱਕ ਨਾ ਚੁਕਾਵੇ, ਆਵੇ ਬਤ ਵਲਾ ਟੁਰ ਪਵੇ, 10,000 ਸਾਲ ਚਲਾ ਟੁਰੇ ਨਾ ਬੰਦਾ, ਪਹਾੜੇ ਕੋ ਜ਼ਿਆਦਾ ਸੋਨਾ ਚਾਂਦੀ ਹੋਵੇ। ਮੌਲਾ ਫਰਮਾਇਂਦੇ ਮੈਂ 10,000 ਸਾਲ ਖੁਦਾ ਦੇ ਰਾਹ ਤੇ ਚਲੇਂਦਾ ਵਧ ਰਹੇ, ਉਹਦੀ ਸਖਾਵਾਤੀ ਦੇਖੀ। ਹਸਨੈਨ ਦਾ ਨਾਨਾ ਫਰਮਾਇਂਦੇ ਯਾਲੀ, ਸਫਾ ਮਰਵਾ ਤੇ ਦੌੜਦੇ ਕਤਲ ਥੀ ਗਏ ਤਾਂ, ਅਗਰ ਤੇਰਾ ਦੁਸ਼ਮਣ ਹੈ ਤੇ ਮਰ ਗਏ ਤਾਂ ਉਹਦੀ ਮੌਤ ਤੇ ਕੁੱਤੇ ਦੀ ਮੌਤ ਕੋਈ ਫਰਕ ਨਹੀਂ। ਆਬਾਦ ਹੈ ਜੀਵੇ ਹੋਵੇ, ਆਬਾਦ ਹੋ ਜੀਵੋ ਹੋਵੋ।
ਹਸਨੈਨ ਦਾ ਨਾਨਾ ਆਬਾਦ ਹੋਵੋ ਜੀਵ ਹੋਵੋ ਦਰੂਦ ਪੜ੍ਹੋ ਸੋਹਣੇ ਦੀ ਪਾਕ ਹਦਬਾਤ ਮੋਮਿਨ ਮੋਮਿਨ ਅਲੀ ਵਾਲੇ ਪੰਜਤਨ ਪਾਕ ਦੇ ਮੋਹਿਬ ਅਸਾਂ ਕੋਲ ਜ਼ਿਆਦੇ ਪੜ੍ਹੇ ਲਿਖੇ ਹਨ ਇਹ ਜਦੋਂ ਮੋਮਿਨ ਇੱਕ ਦਫ਼ਾ ਦਰੂਦ ਪੜ੍ਹਦੇ ਇੱਕ ਦਫ਼ਾ ਮੋਮਿਨ ਦਰੂਦ ਪੜ੍ਹੇ ਨਾ ਇੱਕ ਵੇਲ ਹੈ ਇੱਕ ਦਫ਼ਾ ਦਰੂਦ ਪੜ੍ਹੇ ਤਾਂ ਵਾਲਾ ਉੱਠੀ ਤੇ ਵਨੇ ਪਿਆ ਬੋਲਾ 10 ਸਾਲ ਨਾ ਵੱਲੇ ਮਜਲਿਸ ਦੇ ਵਾਲਾ ਵਲਾ ਪੜ੍ਹੇ ਦਰੂਦ ਤਾਂ ਮਲਾਕਾਤ ਕੁਦਰ ਹਿਸਾਬ ਵਿੱਚ ਗੜਬੜ ਨਾ ਕਰ ਇੱਕ ਦਫ਼ਾ ਜ਼ਿੰਦਗੀ 'ਚ ਪਾ ਤਾਂ 20 ਸਾਲ ਬਾਅਦ ਵਲਾ ਪੜ੍ਹੇ ਤਾਂ ਮਲਾਕਾਤ ਦਿਨ ਪੜ੍ਹਦਾ ਵੀ ਹਿਸਾਬ ਗੜਬੜ ਨਾ ਕਰ ਗੜਬੜ ਕਹੀਏ ਜਿਹਨੂੰ ਜਿਹੜਾ ਪਹਿਲਾ ਪੜ੍ਹਿਆ ਹਾਵੀ ਅਜਨ ਹੁੰਦਾ ਸਵਾਬ ਲਿਖੀਦਾ ਪੇ ਆਵਾਜ਼ ਹੋਵੇ ਜਿਵੇਂ ਹੋਵੇ ਅਜਨ ਹੁੰਦਾ ਸਵਾਬ ਉਵੇਂ ਲਿਖੀਦਾ ਪੇ ਆਬਾਦ ਹੋਵੇ ਜੀਵ ਹੋਵੋ ਸਦਕਾ ਪੰਜਤਨ ਪਾਕ ਦਾ ਇਹਨੇ ਗੌਰ ਕਰਾ ਚੁੱਪ ਕਿਤੇ ਬੈਠੇ ਰਹੀ ਜਾਓ ਉਹ ਬੰਦਾ ਜੰਗ ਤੇ ਕਾਨ ਲੜ ਸੀ ਜਿਹੜਾ ਕਰੋੜਪਤੀ ਹੋਵੇ ਆਖੇ ਉੱਠੀ ਜੁਲਦਾ ਨਾ ਮਿਲਦਾ ਬਸ ਪੈਸਿਆਂ ਲਈ ਜਾ ਤੇ ਬੈਠਾ ਰਹੇ ਨਿੰਦਰੀ ਨਾ ਕਰੇ ਚੂਹਾ ਜੋ ਟਰੱਪ ਮਾਰਿਆ ਕਿ ਕਿਹੜਾ ਜਵਾਨ ਅੱਲਾ ਦੀ ਰਾਤ ਉਹ ਨਾ ਲੜਸੀ ਜਿਹੜਾ ਬੁਝ ਦਿਲ ਹੋਵੇ ਬਿਓ ਨਜ਼ਰ ਸੀ ਜਿਹੜਾ ਕਿ ਕਿਆ ਮਿਲਦਾ ਅਮੀਰ ਕੈਨਾਤ ਕੋਲ ਤੇਰੀ ਸਹਿਣ ਪੁੱਛਾ ਯਾਰੀ ਜੰਗਾਂ ਫਤਾ ਤੂੰ ਕਰੇ ਮੱਝਾਂ ਬੇਚਾ ਵਈਆਂ ਤੇਰਾ ਹਿੱਸਾ ਨਹੀਂ ਹੁੰਦਾ ਮਾਸੂਮ ਫਰਮਾ ਜਿਹਨਾਂ ਸਾਹਾਬਾ ਕਰਾਮ ਕੋ ਮਨ ਮਿਲਦੇ ਅਲੀ ਕੋ ਡੂ ਮਨ ਮਿਲਦੇ ਤੁਹਾ ਕੋ ਡੂ ਮਨ ਮਿਲਦੇ ਜਿਵੇਂ ਪੈਗੰਬਰ ਜੋ ਫਰਮਾਏ ਅਲੀ ਮਰਦ ਹੈ ਰਸੂਲ ਜੋ ਫਰਮਾਏ ਅਲੀ ਮਰਦ ਹੈ ਕੁਰਾਨ ਦੇ ਵਿੱਚ ਮਰਦ ਦੇ ਡੂ ਹਿੱਸੇ ਨਹੀਂ ਹੁੰਦੇ ਅੱਲਾਹ ਦੀ ਕਲਾਮ ਮਰਦੇ ਰੂਹ ਹਿੱਸੇ ਔਰਤ ਦਾ ਇੱਕ ਹਿੱਸਾ ਬਾਲ ਤੂੰ ਹੀ ਕਾਨਾ ਬੈਠਾ ਨਾ ਮੈਂ ਕਿਤਾਬ ਚਈ ਖਣਾ ਨਾ ਕਹਿੰਦਾ ਨਾ ਲਿਖੀ ਖਣਾ ਢਕੀਜਣਾ ਨਹੀਂ ਤੂੰ ਆਖੇ ਕਹਿੰਦਾ ਨਾ ਚੈਸੇ ਮੈਂ ਕਹਿੰਦਾ ਨਾ ਨਾ ਚੈਸਾਈ ਜਿਹੜਾ ਨਾ ਚਾਹੇ ਜੇਲ ਕੋ ਵਲਦਾ ਹੀ ਨਹੀਂ ਮੈਂ ਅਮੂਨ ਦਾ ਨਾਂ ਕਿਉਂ ਚਾਹਾਂ ਜੋ ਹਕੂਮਤ ਢੱਕ ਵਜੇ ਹੁੰਦਾ ਨਾ ਨਾ ਚਾਹਾਂ ਏਡੂ ਨਾ ਚਾਹਾਂ ਉਹਦੂ ਖਤਮ ਕੁਰਾਨ ਦਾ ਸਵਾਬ ਜਿਵੇਂ ਹੋਵੇ ਯਾਰੀ ਬੇ ਤਾਂ ਸੋਨਾ ਚਾਹੁੰਦੀ ਗਿਨਮ ਦਿਨ ਤੇ ਤੇਰਾ ਹਿੱਸਾ ਮਾਸੂਮ ਫਰਮਾਇਦੇ ਮੇਰਾ 2 ਗੁਣਾ ਹਿੱਸਾ ਹੁੰਦਾ ਤੇ ਵਾਹਦਾ ਕਿ ਰੂਹ ਹਿੱਸੇ ਲੜਦੇ ਚੰਗੇ ਹੋ ਜਣਾ ਹੁਣ ਪਰ ਮੈਂ ਲੜਦਾ ਹੀ ਡਾਢਾ ਚੰਗਾ ਵਾਂ ਮੈਂ ਬੇ ਠੀਕ ਫਿਰ ਦਿਨ ਮੈਂ ਇਸ ਵਾਸਤੇ ਜੋ ਰਸੂਲ ਫਰਮਾਇਆ ਤੂੰ ਮਰਦੀ ਆਕਤ ਜਦਾਂ ਤੇ ਕੋ ਉਹਨੇ ਕੋ ਮਣ ਤੇ ਕੋ ਡੂ ਮਾਣ ਉਹਨੇ ਕਿਲੋ ਤੁਹਾ ਕੋ 2 ਕਿਲੋ ਘਰ ਤੇ ਤੈ ਰੱਤੀ ਨਾ ਆਂਦੀ ਸੋਨਾ ਉੱਡ ਵੇਂਦੇ ਗਿਆ ਆਕਾ ਕਹਿੰਦੇ ਵੇਂਦੇ ਸਾਹਾਬਾ ਕਰਾਮ ਮਣੇ ਦੇ ਮਨ ਚਾਮ ਦੇ ਤੂੰ ਤੋਲਾ ਨਾ ਨਾ ਦਾ ਮੇਰੇ ਮੌਲਾ ਫਰਮਾਇਆ ਬਤੂਲ ਮੈਂ ਸਾਹਾਬੀਆਂ ਜਾਂ ਮੁਹੰਮਦ ਦਵੀਰਾਂ ਮੈਂ ਮੁਹੰਮਦ ਦਵੀਰਾ ਵਾਂ ਆਖ ਬਿਰਾਤ ਤੈਂ ਜਾ ਕੈਨਾਤ ਚ ਕਹਾਣੀ ਤੈਂ ਜਾ ਸਹਾਬੀ ਕੈਨਾਤ ਚ ਕਹਾਣੀ ਵੈਸੇ ਉਹ ਆਖਰ ਕਰਾਂ ਦੇ ਕੇ ਜੋ ਮਾਸੂਮ ਫਰਮਾ ਬਤੂਲ ਜਨਾ ਫੌਜ ਰਸੂਲ ਦੀ ਵਾਲਾ ਵਲਦੀ ਹੈ ਨਾ ਪਿੱਛੇ ਤੇ ਘਰਾਂ ਦੇ ਤੇ ਗਰੀਬੀ ਦੇ ਘਰਾਂ ਕੋਲ ਗੁਜ਼ਰਦੇ ਨੇ ਲੋਕ ਭੁੱਖੇ ਲੋਕ ਪੁੱਜਣ ਕਹਿੰਦੀ ਫੌਜ ਹੈ ਲੋਕ ਕਹਿੰਦੇ ਮੁਹੰਮਦ ਦੀ ਫੌਜ ਹੈ ਗਰੀਬ ਲੋਕ ਕਹਿੰਦੇ ਵੀ ਇਨ੍ਹਾਂ ਵਿੱਚ ਅਲੀ ਵੀ ਹੈ ਇਨ੍ਹਾਂ ਵਿੱਚ ਅਲੀ ਵੀ ਹੈ ਹੈ ਜੋ ਮੁਹੰਮਦ ਦੀ ਫੌਜ ਹੈ ਇਹਨੇ ਵਿੱਚ ਅਲੀ ਵੀ ਹੈ ਸਿਆਣੇ ਆਦੇ ਅਲੀ ਹੈ ਤੇ ਬੇ ਘਰ ਵੱਲੇ ਵੇਂਦੇ ਆਬਾਦ ਜਿਵੇਂ ਹੋਵੇ ਜੀਵੋ ਹੋਵੋ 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 ਜੀਵੋ ਹੋਵੋ
ہے ہاں کا تیرا حصہ معصوم بھائی جنا فوج ولدی ہے غریب لوگ ان کہہ دی فوج ہے سویا دن کہہ دی ہوئے محمد دی فوج ہے دکھے لوگ ان وان دیکھو انہیں وچ علی وی ہے سیانے ادن کیوں ویندے پیو نہ دیکھو علی ہی تے بے گھر ولے ویندے آباد ہوئے جی میں ہوئے جلی چیز تے کو سنے دا پتہ دے علامہ علی بالے کو یاد ہے ہن بس شروع کرن دا با تقریر کو دو چار جملے ہی میں جو ایم چھ سات بندے مکے پاک گئے ہوں علی سفیان طواف دا کرن دا چھ کٹھے آ کے رام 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 کھائے رہے جن ہا ان کے کھائے رہے چھ جنے کو سفیان ماوی دا پیو ہا یزید دا ڈاڈا ہا سفیان پوچھے سفیان پوچھے کیڑو آیو اولا ہوں کہ مدینے پاک کروں تھکے ملوم تھی دو روٹی کھوسو انہیں اگر روٹی چاسری نے دی کی میں اکن جول تڑے کتھ مدینے چ رنگ لگے پن کہ یار پتہ محمد کو کہیں ہے کہ ایک وی دی تھی کہ کہیں وہڑ چات زمین پٹیں دے پن یار میلے دے میل زمین پٹی دی پیے پٹی دی کیوں کہ بس میں پٹی دی پیے خندا کن کو بڑھ دی پیے ہوں آ کے کی میں خندا دا چا رواج کہانی کوئی ایران دا بندہ تے نہیں ٹکدا ہاں میں کہ ایران دا ایک بڈھڑا ہے سفیان کے ہوندی حرکت ہے کہ کی میں ہوں آ گیا ایتھا کوئی رواج کہاں دا کی میں کھٹی کنا کو بس میں کھٹی کنا بس دار ہیں جی میں ہمیں غور کریں ساری مدت کوئی جیندہ نہیں ہوندہ کہیں مرن نہیں ہوندے کوئی جیندے ہوندہ اے میں کہ میں کھٹیاں دیکھ رہے ہیں بلا سائی دہیانیوں پہ یار بھی گار سن سفیانہ کہ یار غار تیری جو کھٹیاں دے پہ نکھندہ کہا یار خطرے کنو تو سو محمد صحابی پہرہ دیں دے پہرہ ہی دیں دیں دے کچھ درد دیں دے اے دے دے دیں اے دے دے دیں یار جدہ علیم دے کلہ ہم دے جن علی ہم دے کلا ہم دے ڈردا کہیں نہیں بے ہی نہیں ڈردے پر علی تاں تکڑا ہے میں کہ بھلا کیا کروں میں کہ حال مال خیر ہے خدا خیر کرے تے جو نہیں بال نہیں ٹکانے دا کہندا بال ابو طالب دا بال علی کیویں میں کہ کیویں تے کو آپ دسے سے آخر کار کو آخر کا اڑے جلو پہ کہ جلو ایویں کیویں جلو پہ تو فوج چوکے دے سی اڑے ہوں دے کافر جو کہ 6000 بندہ لے گن تی دے چوکن کہ 4000 میرا 6000 10000 ماں کہ انہیں دے چوکن آخر انہیں دا 1000 بندہ ہے جبلے اسا ایوں 300 اٹھدا باندا کھڑا جو سی اسا گھر ویندو آباد جی میں ہوں جیو ہوا 1000 بندہ ہے 600 بندہ اٹھدا باندھا کرا جو یار کوئی ٹائم ہے جنا رو تھی دی دوائیں بھرا ڈانگ جا ٹور پمدا بلا سی ہے یار باقی 700 بندہ بچا بیٹا ہوں زیادہ تھی گن کہ کیویں جنو گھوڑا چوک گھوڑا میں دے سان 30-40 کہ تو دے میں 300 گھوڑا ملا بندے اٹھ 5-7 تیرے چوک 1500 جوان چوک 4000 تیری پھر 6000 بنی کرے دا انہیں کو اساں تائیں دے گھن ہو سوں سویاں نہ کے ولا کس تے نال مرے سو محمد کو ول دے رکھنا کہن سے اگر دے تا کہن سو تے جڑی گال میں کرے دا پئی نا وہ گال یاد کریں جدا آویں کیڑی ابو طالب دے بعد علی آکم میری فوج کو دیکھ کر رہی تھے ہزاروں بندے نستن تے بجدن اے سارے حرب کو پتا ہے میں سفیانا ساری دنیا دیکھتے نسلی ہے اکنے بھاکنا کتے دا پترا او نستن علی نہ بجدے نہ بجا لے دے آباد ہوں جی میں ہوا ہے آباد ہوں جی میں ہوا علی علی نہ بجدے آباد ہوئے جی میں ہوئے علی نہ بھج دے نہ بھجا علی
ਅਲੀ ਨਾ ਭਜਦੇ ਨਾ ਭਜਣ ਕਹਿੰਦੇ ਆ ਕੇ ਆ ਤਿਆਰ ਸੀ ਪੈਣ ਤਿਆਰ ਥੋੜੇ ਚੌਕੀਦਾਰ ਆਈ ਰਸਤੇ ਜਾ ਦੇਣ ਕਿਵੇਂ ਕਰੇ ਸੁਣਦੇ ਕਿਵੇਂ ਨਾ ਜਿਵੇਂ ਕਰੋ ਬਜਰੂ ਬਾਲ ਵਧਾ ਹੋਵੇ ਕੁਤਰਾ ਤੇ ਬੇ ਕੋ ਮਾਰ ਸਟੀ ਜਾਓ ਬਾਲ ਦਾ ਖਿਆਲ ਕਰੀ ਜਾਓ ਬਾਲ ਬਾਲ ਹੈ ਕਿ ਕਿਵੇਂ ਕਿ ਕਿਵੇਂ ਤੁਹਾਨੂੰ ਉਹ ਦੱਸੇ ਸੈ ਆਓ ਤਾਂ ਸਹੀ ਕੁਰਾਨ ਮਜੀਦ ਦੇ ਪਹਾੜਾਂ ਦੇ ਜਿੱਥਾਂ ਜਿੱਥਾਂ ਪਹਾੜ ਹਨ ਅਤੇ ਰਾਹ ਹਨ ਅੱਛੇ ਕਾਫਿਰ ਮਲ ਗਏ ਅਸੇ ਦੇ ਹਜ਼ਾਰ ਦੀ ਦੀਦ ਜੋ ਪਈ ਹੈ ਜਿੱਥਾਂ ਦੀਦ ਰਹੀ ਹੈ ਬਲ ਬੇ ਦੇ ਲੱਗੀ ਨਹੀਂ ਜਿੱਥਾਂ ਲੱਗ ਗਈ ਹੈ ਦੀਦ ਲੱਗ ਗਈ ਹੈ ਬਸ ਦੀਦ ਲੱਗ ਗਈ ਹੈ ਸੁਫੀਆਨ ਅੱਗੇ ਜੋ ਬਣਦੇ ਕਾਂ ਮਰਨ ਵਾਲੇ ਹਨ ਮਰ ਗਏ ਜੀਂਦੇ ਹਨ ਕੌਣ ਵਜੋਂ ਕਿ ਹੁਬੈਰਾ ਬਿਨ ਵਹਾਬ ਉਠਾਓ ਇਬਨ ਨੌਫਲ ਉਠਾਓ ਬਿਆ ਬਿਆ ਕੇ ਫੁਲਾਣੇ ਉਠਾਓ ਬਿਆ ਬਿਆ ਇਕਰਮੇ ਅਬੂ ਜਾਲ ਦੇ ਪੁੱਤ ਉਠਾਓ ਵਨੋ ਠਾ ਤੇ ਲੁਕ ਲੁਕ ਦੇਖ ਆਵੇ ਫੌਜੀ ਚੌਕੇ ਨੇ ਬੈਠੇ ਕਿਵੇਂ ਆਬਾਦ ਹੋਇਆ ਜਿਵੇਂ ਹੋਏ ਇਵੇਂ ਜੋ ਐਨ ਪੈ ਨਾ ਲੁਕਦੇ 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 ਦੇਖਦੇ ਪਿੰਨੇ ਕੁਝ ਡਿੱਠੇ ਨੇ ਮੇਰੇ ਪੀਰ ਅਲੀ ਦੀ ਤਿਆਰੀ ਡਿੱਠੀ ਨੇ ਘੰਟਾ ਲੁਕਦੇ ਪਹਿਲੇ ਖੁਸ਼ ਹੈ ਬੋਲਾ ਰੋ ਤੇ ਤੁਰੇ ਜਿਵੇਂ ਉੱਥਾਂ ਹੀ ਵਾਂਢ ਬੈਠੇ ਹਨ ਬੋਲਾ ਮੈਂ ਜ਼ਮੀਨ ਤੇ ਲੀ ਕੇ ਖੱਟੇ ਨੇ ਪਰ ਸੁਫੀਆਨ ਆ ਗਿਆ ਕਿ ਹਾਲ ਜੋ ਚੌਕੀ ਫੌਜ ਹੈ ਉਹ ਕਹਿ ਰਿਹਾ ਮਰ ਗਿਆ ਭੁੱਖ ਲੱਗੀ ਆਖਣੇ ਕਹਿ ਨਾ ਇਥਾਂ ਤਾਂ ਖਿਲਦੇ ਕਿਉਂ ਹੁਣ ਹੁਣ ਨਹੀਂ ਖਿਲੀਦਾ ਆਖੇ ਕਿਉਂ ਨਹੀਂ ਖਿਲੀਦਾ ਉਹ ਕਿਉਂ ਨਾ ਵੇ ਹੱਸਦੇ ਆਖਣੇ ਉਹ ਹੱਸ ਆ ਅਗਰ ਆ ਗਿਓ ਅਗਰ ਕਿਆ ਹੈ ਕਿਉਂ ਨਾ ਹੱਸਦੇ ਆਖਣੇ ਪਹਿਲੇ ਹੱਸਦੇ ਕਿਉਂ ਹੁਣ ਮੌਤ ਹੈ ਕਹੀ ਮੌਤ ਹੈ ਅਗੋ ਜਿਹੜਾ ਮੁਹੰਮਦ ਦੇ ਸੱਜੂ ਕਬੂ ਬਾਲ ਉੱਠਦਾ ਬਹਿੰਦਾ ਕਰੇ ਹੈ ਦਾਦਾ ਰਹੇ ਕੋ ਅਲੀ ਯਾਦਨ ਆਬਾਦ ਹੋਏ ਜਿਵੇਂ ਹੋਵੇ ਆਬਾਦ ਹੋਵੇ ਅਲੀ ਯਾਦਨ ਸੁਫੀਆਨ ਅੱਗੇ ਠੀਕ ਹੈ ਅਲੀ ਯਾਦਨ ਵੇਖੋ ਪਤਾ ਹੈ ਇਕਰਮਾ ਬਿਨ ਅਬੂ ਜਾਹਲ ਇਕਰਮਾ ਜਾਣਦੀ ਨਾ ਮਸ਼ੀਨ ਹਦੀਸਾਂ ਦੀ ਹੈ ਇਕਰਮਾ ਅਬੂ ਜਾਹਲ ਦਾ ਪੁੱਤਰਾ ਕਹਿੰਦਾ ਪੁੱਤਰਾ ਅਬੂ ਜਾਹਲ ਦਾ ਵਸਦਾਰ ਹੈ ਜਿਵੇਂ ਹੋਵੇ ਕਹਿੰਦਾ ਪੁੱਤਰਾ ਅਬੂ ਜਾਹਲ ਦਾ ਇਕਰਮੇ ਕੋ ਮੇਰੇ ਪੀਰ ਅਲੀ ਦਾ ਪਤਾ ਹਾ ਜਬਾਲ ਦਾ ਹੱਥ ਭਾਰੀ ਹੈ ਸੁਫੀਆਨ ਕਹੇ ਡਰਨਾ ਵੇ ਉਹ ਘਬਰਾਉਣਾ ਇੱਕ ਵੀ ਸਾਲ ਦਾ ਬਾਲ ਇਵੇਂ ਡਰ ਆ ਮੈਂ ਤੁਹਾਨੂੰ ਜਵਾਨ ਦਿਖਾਲਾ 27 ਦੀ ਥੀ ਗਨ ਅੱਧਾ ਤੋਂ ਠਕਾ ਵੇਂਦੇ ਆਓ ਕਿਸੋ ਕਿੱਥੇ ਉਹ ਹੋਇਓ ਉਹ ਸੁਤਾ ਪਿਆਂਦਾ ਵੈਨੀ ਵੇ ਗਿਣ ਪੇ ਮੈਂ ਖੇਸ ਭਲਾ ਗਿੰਦੀ ਭਲਾ ਚਾਹਤੀ ਨੇ ਅੱਗੋਂ 98 ਸਾਲ ਦਾ ਰੋਜ਼ ਸੁੱਤਾ ਪਿਆ ਉਮਰ ਪੇ ਨਬਦੋ ਵੱਧ ਉਹ ਸੁਫੀਆਨ ਉਠਾਏ ਉੱਠ ਕਿਆ ਹੈ ਉਹ ਵੰਜ ਫੇਰ ਬੈਠ ਵੰਜ ਉੱਠ ਵੇ ਡਰਿਆ ਖੜਨ ਰਹੀ ਲੜ ਕਹਿ ਨਾਲ ਉਹ ਮੁਸਫਾ ਦੇ ਦੋਸਤਾਂ ਨਾਲ ਔਲਾਦ ਗੰਜਰਾ ਉੱਠੀ ਕਰੇ ਨਾ ਹਾਥੀ ਆ ਉੱਠੀ ਕਰੇ ਹਾਥੀ ਆ ਹੱਡਾ ਹਾਥੀ ਆ ਏਡਾ ਹਾਥੀ ਆ ਕੁਰਾਨ ਚਚਵਾ ਜੈ ਜ਼ਮੀਨ ਤੇ ਬੰਦੇ ਕੋ ਭਜਾਏ ਉਥਾਂ ਪੈਟਰੋਲ ਪੈਦਾ ਥੀ ਗਏ ਕੀ ਕਰ ਹਾਂ ਜ਼ਮੀਨ ਤੇ ਪੈਟਰੋਲ ਜਿੱਥਾਂ ਤੇਜ਼ ਭਜਾਏ ਪੈਟਰੋਲ ਜਿੱਥਾਂ ਮੱਠਾ ਡੀਜ਼ਲ ਹੈ ਜਿੱਥਾਂ ਬਿਲਾਇ ਉਥਾਂ ਲੁੱਕ ਹੈ ਉੱਠ 98 ਸਾਲ ਦਾ ਜਵਾਨ ਉੱਠੇ ਵਾਲਾ ਜਵਾਨ ਨਾ ਡੂਬ ਵਾਗਿਆ ਨਾ ਝਲੀਦਾ ਡੂਬ ਵਾਗਿਆ ਜਾਣਦਾ ਨਾ ਏਡੂ ਖੱਬੜ ਏਡੂ ਰੱਸਾ ਅੱਧ ਚ ਡਾਂਦ ਕਿਉਂ ਮੁਹੰਮਦ ਦੀ ਫੌਜ ਜਵਾਨ ਇਹ ਡਰਦੇ ਭੈਣ ਤੂੰ ਵੰਜ ਤੇ ਮਾਰਾ ਇਵੇਂ ਡਿੱਠੇ ਬੜਾ ਹਰਾਮੀ ਦੜਾਕਾ ਅੱਗੇ
میں کٹھے مارا ہاں کہ قسطیں تے مارا دے یہ بھجا بھجا تے مارا یا کٹھے ماریا یہ کرم ہے میرا ابو جہل ہے کہ جو نالے ہے جو بال نہ پتا ہی کہ بال کرا میں کہ بال علی میں کیا کرا ہوں کہ ساری فوج ایک پاس ہے علی دا دیکھنا تو اٹھنا ایک پاس ہے ہیں دیکھتے ہیں کہ ابو جہل پر کو وان جو وان او محمد دے صحابی بیٹھن او میرا گواہ بیٹھی ہو جرا او ادھج بیٹھے مقام بدر تے اے وچا ہزار ڈاکو لٹانا آیا اے ہی ڈر گیا جو لٹیج گو تے میں ہزار کو بدھائی کئی مارے ہم کئی بھجائے بھی ہم میں کو تو نہ جاندا میں کو نہ جاندا ویندا میں پیا اکرما بن ابو جہل کردا تو پے اکرما کہ تیرا قصور نہیں تیرے ابے کو لگے ہتھ پتہ لگیا آباد جی میں ہوا تیرے ابے کو لگے ہتھ پتہ لگیا تیرے پیو کو مارے ہتھ تماچا تے پتہ تیرا پیو کہ میں تیرا میرے پیو کو نہ ماری ہاتھ بولا کیا ہے میں کہ میرے پیو دا منہ پھر گیا اپنے رات دے بننے تے ٹرے آیا تو سال ساری برسین لتاڑی ہوندے اے باز ماجا یہ علی ہے وستا رہے ہیں دعا دے دا پیائی اے ایویں عہدے پہ ہن ایویں دو وقت ہے میں دو وقت ہے مضمون تے علاماں دے بالے کو یادن سونے دے ذکرن تھیندے رہسن ایویں گھوڑا بھجایا گھوڑا بھجایا تے جے کاٹرا تو میں ماری تے ولیاواں بلا پیچھے محمد کو قائد کا تو حق دے سان میں گھوڑا بھجائی گئے گھوڑا بھجے کے تے حبیرہ بن وہاب ہاتھی آ حبیرہ بن وہاب ہے تو خوش تھی خوش تھی یہ کام آوے سے ہون میں ٹردا ہویا ولا رکے سفیان تو آگے کیوں کا رک دیں میں ویندا ہوں میں ویندا پہ ہوں میں کھڑا کیویں ہوں کہ ویندا تے پیتے اگوں کھڑے علی بے ٹھیک ہیں اگوں کھڑے علی بن ابی طالب بے کائنات نہ لڑیں تھا مار ویسی تھی علی نہ نہ لڑیں اگر کوئی لڑے میرا کیا میں علی نہ پھیر پوسا یہ کر میں آکے والا روٹی کھا دھی بان یہ کر میں آکے دا ہزار بندے کی تھی اٹھ کٹھے پر گوش بھننا تھی ڈھیک لگا رکھے مان کان کھا دھی بان کہ ولسوں تھی کھو سوں آکے ولن علی نہ ریسی لون چکھی بان جی میں ہوں میں دعا دیں دا پیائیں بات میں گھوڑا بھجا چا غیرت منتا ہا تو نے کافری ہا میں بھنا گئے میں گھوڑا بھجائی گئے جہاں کنو کوئی گزر نہ سکتا ہا ہوں کندہ کنو پار تھے پار تھی تو نبی کریم دے سامنے گھوڑا اٹھا کر جا کے سے آپ تاج نواب آج جنتی ہو آمد تو آکو ہاں اج محمد دا جادو مک گیا اج تو سا جادو آنکھ بند تھی وے تے بہشتے آؤ محمد بھیج میں مرا ونجنا ہی ہے مولا فرمائے سن دے نہیں بیٹھے کوئی وین دے وین دو سارے چپ کر گئے جو چپ پی عبادت ہے بس دا رہے ہیں سارے سارے چپ کر گئے قرآن آ دے قرآن آ دے چپ کر کے قرآن تے بیا کو جی آ دے میں ریایت کی دکھانا قرآن دے چپ کر کے بلا اے بچے اگر محمد جلدی بھیج میں بلا ونجنا ہی ہے ونجنا ہی ہے یہ میں سوچیں دا کھڑا تے محمد مصفیٰ اویں رسول آ باقی ٹھیک ٹھاک بیٹھے ہیں بلا اے بلا پچھی تے ولے اڑا ہی فوج دے یہ کرم آ کے گیا ہویا کہ ولیا ہم دے یہ رکے دے بھجائی ہم دے گھوڑا اللہ کرے اسے دے نان آ کے جو نال جلو گھوڑا بجائی گئے گھوڑا بجائی گئے پر سفیان تو رے ایڈوے اتھے یہ کرما بن ابو جہل چار جوان بیٹھے ہم تھے یہ ایتھے گھوڑا روکے تو سفیان نے کہ نہ لڑدا او کہ نہ لڑدا تا تے میری تاب تلوار دی کانہ چسن میں کپنا کٹنا لہو خون وہنا گھوڑا میرا جڑا پھسل تے بلا ڈہ پاسے کھندا کہ میں اٹھ دا جوان جڑے ہیں نا کہ گھن نوا میں جنے کو کپیں دا ویسا گیل گیل تے سٹیں دے ویسا اڑے ہی کھندا کہ اپے مٹی محمد اپ پیسے پیا سفیان اگے جے رہا کہ تے کو بندے نال لیواں میں کہ بے بندے نال نہ دے یہ چار جلن
ਇਹ ਵਸਦਾ ਰਹੇ ਜਿੱਦਾਂ ਆ ਕੇ ਹਟ ਹਟ ਚਲੋ ਇਹ ਉੱਠੇ ਕਰਾਂ ਸੁਭਿਆਂ ਇਵੇਂ ਤੁਰ ਪੈਣ ਮੈਂ ਕਿ ਲੜਸੀ ਕਿਵੇਂ ਵਹਿੰਦਾ ਵੀ ਆਪ ਖਾਦੀ ਹਟਾਈ ਬੈਠੀ ਬੇ ਦੇ ਬੱਚੇ ਯਤੀਮ ਕਿਤੋਂ ਨਹੀਂ ਅਗੂ ਵਾਲੀ ਵਿਖੜੇ ਆਬਾਦ ਹੋਏ ਜਿਵੇਂ ਹੋਵੇ ਬਸ ਤਾਈਂ ਪਹੁੰਚ ਗਏ ਬਸ ਪਹੁੰਚ ਗਏ ਵਿਆਹ ਕੇ ਉਹਨੇ ਕੋਈ ਜਿਵੇਂ ਮਤਲਬ ਇਹ ਖੜ ਰਹੇ ਹਨ ਇਹ ਆਪੇ ਖੜਾ ਇਹਨੇ ਆ ਕੇ ਜੋ ਅਸਾਂ ਘੋੜੇ 'ਤੇ ਚੜ੍ਹੇ ਨਾ ਕਰੇ ਰਹੂੰ ਤੁਸੀਂ ਲਾਹ ਕਰੋ ਅਤੇ ਲਾਹ ਖਣੂ ਤਾਂ ਕਿਵੇਂ ਲਹੂੰ ਵੀ ਲਾਹ ਕਰੋ ਇਹ ਲਾਹ ਕਰਨ ਐਵੇਂ ਹਰ ਕੋਈ ਚੁੱਪ ਆ ਪਿੱਛੇ ਵਾਲਾ ਨਾਂ ਲਾ ਤਾਂ ਕਰ ਮੁਹੰਮਦ ਜੇ ਕੋਈ ਨਹੀਂ ਆਉਂਦਾ ਤਾਂ ਤੂੰ ਆ ਪਿਆ ਜੇ ਕੋਈ ਨਾ ਆਵੇ ਤਾਂ ਤੂੰ ਆ ਪਿਆ ਨਬੀ ਕੋ ਸਰ ਨਹਾ ਜਲੀ ਕੋ ਸਦਹਾ ਨਬੀ ਕੋ ਸਰ ਨਹਾ ਜਲੀ ਕੋ ਸਦਹਾ ਜੇ ਤੂੰ ਆ ਪਿਆ ਤੂੰ ਆਪ ਜੋ ਆਖੇ ਸਾਰੇ ਚੁੱਪ ਕਰ ਗਏ 21 ਸਾਲ ਦਾ ਬੱਚਾ ਉੱਠੇ ਮੁਹੰਮਦ ਕਦਮ ਚੁੰਮਤਿਆ ਦੇ ਅਲੀ ਮਰ ਨਹੀਂ ਗਿਆ ਮੇਰੇ ਕੋ ਭੇਜ ਵੇਖੋ ਭੇਜ ਅਲੀ ਜ਼ਿੰਦਾ ਹੈ ਮੈਂ ਜ਼ਿੰਦਾ ਮੇਰੇ ਕੋ ਭੇਜ ਮੇਰੇ ਜੀਜੇ ਮੇਰੇ ਜੀਜੇ ਸਬਰ ਦੀ ਹੱਦ ਤੇ ਬੱਧਾ ਹੁੰਦੇ ਮੇਰੀ ਜੀਂਦਿਆਂ ਦੇ ਤੂੰ ਪਿਆ ਮੈਂ ਵਹਾਂ ਮੌਲਾ ਮੈਂ ਤੇ ਕੋਈ ਭੇਜਾਂ ਥੇ ਉਮਰ ਬਿਨ ਅਬਦੋ ਵੁੱਧ ਮੇਰੇ ਆਕਾਦ ਕਿਤੇ ਭੇਜੇ ਤਾਂ ਵਹਾਂ ਲਬਾਲ ਹੈਦਰ ਭੇਜੇ ਤਾਂ ਸਿਆਣੇ ਬੰਦੇ ਕਹਿ ਜੋ ਬਾਲ ਦਾ ਰੂਹ ਹੈ ਭੇਜ ਦਿਓ ਹਾਂ ਜਿਹਦੇ ਬਾਲ ਦਾ ਆਪਣਾ ਰੂਹ ਹੈ ਜਿਹਦੇ ਰੂਹ ਹੈ ਜਿਹਦਾ ਰੂਹ ਹੈ ਵੰਜੇ ਨਬੀ ਫਰਮਾਇਆ ਅਲੀ ਆ ਭਲਾਏ ਆ ਪਿਆ ਦਿਨ ਮੈਂ ਤੇ ਕੋਈ ਭੇਜਾਂ ਤੇ ਕਾਫਿਰ ਆਖੇ ਮੁਹੰਮਦ ਤੂੰ ਆ ਮੈਂ ਤੇ ਕੋਈ ਮੁਹੰਮਦ ਬਣਾ ਤੇ ਭੇਜਾਂ ਜੋ ਕਹੇ ਕੋ ਪਤਾ ਨਾ ਲੱਗੇ ਸੱਜੂ ਮੁਹੰਮਦ ਜਾਂ ਖੱਬੂ ਮੁਹੰਮਦ ਹੈ ਅੰਦਰ ਨਬੀ ਪਾਕ ਆਪਣੀ ਪੋਸ਼ਾਕ ਪਵਾਈਏ ਬਾਹਰ ਆਪਣਾ ਅਮਾਮਾ ਅਲੀ ਕੋ ਪਵਾਏ ਨੇ ਹਰ ਕਹਿ ਡਿੱਠੇ ਅਲੀ ਦਾ ਆਪ ਪਤਾ ਨਾ ਫਰਮਾਏ ਵੰਜ ਪਿਆ ਆਖੇ ਨੇ ਵੰਜ ਨਾ ਇੱਕ ਗੱਲ ਦੱਸੋ ਆਖੇ ਕਿਆ ਕਿਤੇ ਵੇ ਅਭਾਈ ਅੰਦਰ ਕਬਾਈ ਅੰਦਰ ਨਾਰਾਇਣੀ ਅੰਦਰ ਹਾਸ ਆਈ ਅੰਦਰ ਇਹ ਪੱਗ ਕਿਉਂ ਪਵਾਈ ਵੇ ਮੌਲਾ ਫਰਮਾਉਂਦੇ ਨਾਂ ਤਾਂ ਮੁਹੰਮਦ ਨਹੀਂ ਮੈਂ ਰਸੂਲ ਹੀ ਹਾਂ ਮੈਂ ਜਾਣਦਾ ਮੇਰੇ ਬਾਅਦ ਜਿਹੜਾ ਜੁੱਤੀ ਤੇ ਨਹੀਂ ਹੋਣਾ ਅਬਾਦ ਕਬਾ ਤੇ ਨਹੀਂ ਹੋਣਾ ਆਸ ਨਹੀਂ ਹੋਣਾ ਝਗੜਾ ਹੋਣਾ ਪੱਗ ਦਾ ਤੁਹਾ ਕੁਹਦਾ ਪਿਆ ਅੱਜ ਹੀ ਅਲੀ ਦੀ ਹੈ ਤੇ ਕੱਲ ਹੀ ਅਲੀ ਦੀ ਹੈ ਆਬਾਦ ਹੋਵੇ ਜੀਵੋ ਹੋਵੋ ਅੱਜ ਹੀ ਅਲੀ ਦੀ ਹੈ ਅੱਜ ਅਲੀ ਦੀ ਹੈ ਕੱਲ ਹੀ ਦੁਆ ਦਿੰਦਾ ਭੈਣ ਅੱਜ ਅਲੀ ਦੀ ਕੱਲ ਹੀ ਅਲੀ ਦੀ ਹੈ ਜਿਦਾਂ ਮੈਂ ਪੀਰ ਅਲੀ ਪੱਗ ਪਾ ਤੇ ਤੁਰੇ ਤੇਕੂ ਅਲੀ ਸਮਝ ਨਾ ਆਵੇ ਤਾਂ ਦਸਤੀ ਦਾ ਕਸੂਰ ਨਹੀਂ ਤੇਰਾ ਆਪਣਾ ਕਸੂਰ ਹੈ ਮੇਰਾ ਪੀਰ ਅਲੀ ਤੁਰੇ ਹੋ ਵੇਲੇ ਦਾ ਸਦਕਾ ਭੇਜਣ ਵਾਲੇ ਦਾ ਸਦਕਾ ਕਿਹਦੇ ਪੈਵੇਂ ਦੇ ਹੁਣ ਪਹਾੜ ਦੇ ਜਿਹਾ ਦੇ ਕੋਈ ਨਵੇਂ ਦਾ ਅਮੀਰੇ ਕਹਿੰਦਾ ਤੁਰ ਪੈ ਤੁਰ ਪਵੇ ਤੇ ਨਬੀ ਕਿਆ ਫਰਮਾਏ ਇਹ ਇਨਾ ਮਹਦਾ ਬੱਚੇ ਬੱਚੇ ਕੋਈ ਯਾਦ ਕਿਆ ਫਰਮਾਏ ਨਬੀ ਜਿਹੜੇ ਅਮੀਰੇ ਕਹਿੰਦਾ ਤੂੰ ਨਾਲ ਨਹੀਂ ਖੜੇ 21 ਸਾਲ ਦਾ ਨੌਜਵਾਨ ਬੱਚਾ 98 ਸਾਲ ਦਾ ਗੱਭਰੂ ਹੋ ਜਿਵੇਂ ਪੁੱਛੇ ਉਮਰ ਬਿਨ ਬਦਲ ਪੁੱਛੇ ਹਾਂ ਨੌਜਵਾਨ
ਇਹਦੀ ਉਮਦਾ ਵੀ ਇਹਦੇ ਵੇਂਦੀ ਹੀ ਤੇ ਵੇਸੀ ਮੌਲਾ ਫਰਮਾਇਆ ਕਹਿਣਾ ਮੈਂ ਤਾਂ ਹੀ ਚਾਹੀਦੇ ਵਾਲਾ ਆਈ ਨਹੀਂ ਪਿੱਛੇ ਦੇ ਵੇਸੀ ਕਹਿ ਭੇਜੀ ਫਰਮਾਇਆ ਨੇ ਜਾਂ ਜਾ ਕੋਈ ਨਹੀਂ ਬਾਤ ਹੈ ਜਿਵੇਂ ਹੁਣ ਕਹਿ ਭੇਜੀ ਫਰਮਾਇਆ ਨੇ ਜਾਂ ਜਾ ਕਹਿ ਭੇਜੀ ਫਰਮਾਇਆ ਨੇ ਜਾਂ ਜਾ ਕੋਈ ਨਹੀਂ ਇਹਦੇ ਵੇਂਦੀ ਅੱਗੇ ਦੇ ਦਿਓ ਹੀ ਵੇਸੀ ਮੌਲਾ ਫਰਮਾਇਆ ਕਹਿਣਾ ਮੈਂ ਤਾਂ ਹੀ ਤਾਈਆਂ ਦੇ ਵਾਲਾ ਮੈਂ ਵੇਸਾਂ ਮੈਂ ਇਹਦੇ ਕਿਆ ਕਿਤੇ ਆਈ ਮੌਲਾ ਫਰਮਾਇਆ ਤਾਂ ਹੀ ਆਖਾਂ ਨਹੀਂ ਕੋਈ ਜਵਾਨ ਆਵੇ ਤਾਂ ਲੜੇ ਆਣ ਮੈਂ ਜਵਾਨ ਸੱਜੇ ਮੈਂ ਇਹਦੇ ਉਹ ਕਿਉਂ ਨਹੀਂ ਆਉਂਦੇ ਜਿਹੜੇ ਮੇਰੇ ਸੀਗੇ ਇਕੱਠੇ ਉੱਠ ਚਲੇ ਦੇ ਰਹੀ ਹਨ ਤਾਂ ਬਾਲ ਲੈਣਾ ਤੂੰ 21 ਸਾਲ ਦਾ ਬਾਲ ਹੀ ਜਿਹੜੇ ਮੇਰੇ ਸੀਗੇ ਉਹ ਕਿਉਂ ਨਹੀਂ ਲੜਦੇ ਮੌਲਾ ਫਰਮਾਇਆ ਹਾਲੀ ਮੈਂ ਲੜਦਾ ਉਹ ਮੁਹੰਮਦ ਦੇ ਬਾਅਦ ਫਿਰ ਸੈਨ ਮੁਹੰਮਦ ਦੁਆ ਦਿੰਦਾ ਪਈ ਉਹ ਮੁਹੰਮਦ ਬਾਦ ਵੀ ਸਨ ਵਸਦਾ ਰਹੇ ਜਿਵੇਂ ਹੋਵੇ ਇਹ ਅਮੀਰ ਕਾਇਨਾਤ ਜੋ ਖੜਾ ਹੈ ਨਾ ਉਮਰ ਬਿਨ ਅਬਦੁਲ ਕਾਫਿਰ ਆਏ ਕੋਈ ਕਿਆ ਪਤਾ ਹਾ ਇਹ ਕੌਣ ਹੈ ਹਾਂ ਤਾਂ ਕਾਫਿਰ ਨਾ ਕਾਫਿਰ ਕਿਹੜਾ ਪਤਾ ਹੁੰਦੇ ਅਲੀ ਕੌਣ ਹੈ ਸਾਮਕ ਨਾ ਇਹਦੇ ਵੇਂਦੀ ਮਤਲਬ ਮੈਂ ਤਾਈ ਵੀ ਆਇਆ ਮਤਲਬ ਤੈਨੂੰ ਗਾਲ ਕਰ ਬੋਲੀ ਮੁਹੰਮਦ ਨੇ ਮੈਂ ਕਿ ਕਹੀ ਗਾਲ ਕਰਨ ਦੀ ਮਤਲਬ ਮੈਂ ਗਾਲ ਕਰਨਾ ਜੋ ਕੱਲ ਕੱਲ ਤਾਈਂ ਜੀਵਨ ਆਈ ਜਾ ਕੇ ਮੌਲਾ ਫਰਮਾਇਆ ਕੱਲ ਤਾਈਂ ਜੀਵਣਾ ਹੈਗੀ ਕਿਆ ਮੌਲਾ ਫਰਮਾਇਆ ਜੀਵਣਾ ਹੋਵੀ ਤਾਂ ਕਲਮਾ ਪੜ ਚਾ ਜੀਵਣਾ ਹੋਵੀ ਕਲਮਾ ਪੜ ਚਾ ਤੂੰ ਮੁਹੰਮਦ ਕੋ ਤੁਸਾਂ ਮੁਹੰਮਦ ਕੋ ਨਬੀ ਨਾ ਮੰਨੋ ਨਾ ਮੰਨੋ ਤਾਂ ਲੜੋ ਤਾਂ ਨਾ ਜੇ ਲੜੇ ਤਾਂ ਜੀਵਣਾ ਹੀ ਤਾਂ ਵੱਲ ਜੋ ਕਿਹਦੇ ਵੱਲ ਜਾਣਾ ਹਾਂ ਮੈਂ ਅਲੀ ਹਾਂ ਮੈਂ ਤਾਂ ਰਿਹਾ ਹਾਂ ਕੋਈ ਸਾਈਂ ਭੇਜੇ ਕੱਲ ਮਨਾ ਪੜਦੀ ਮੈਂ ਮਾਰ ਖਤੇ ਸਾਈਂ ਕਿਵੇਂ ਮਰੇ ਸਾਈਂ ਮੈਂ ਕਿਵੇਂ ਤੇ ਕੁਝ ਦੱਸੇ ਤਾਂ ਕਲਮਾ ਪੜ ਤਾ ਚੰਗੀ ਗੱਲ ਹੈ ਕਲਮਾ ਨਾ ਪੜਾ ਤਾਂ ਮਤਲਬ ਨਾ ਪੜੇ ਤਾਂ ਇਹ ਵੀ ਤੇਰੇ ਫਾਇਦੇ ਦੀ ਗੱਲ ਹੈ ਮੈਦਾਨ ਛੋੜ ਤੇ ਭੱਜ ਵਾਂ ਅਗਰ ਮੈਦਾਨ ਛੋੜ ਤੇ ਭੱਜ ਵਾਂ ਮੈਂ ਸਿਹਰ ਜਿਹੜਾ ਬੰਦਾ ਵਾਂ ਮੈਂ ਬੱਕਰਾਵਾਂ ਜੋ ਲੁੱਕ ਵੈਸਾਂ ਕਮਾਂ ਦੇ ਮੈਂ ਹੱਥ ਹੀ ਕਿਨੂੰ ਵੱਡਾ ਜਵਾਨ ਹਾਂ ਮੈਂ ਜੋ ਭੱਜਾਂ ਪਿੱਛੋਂ ਔਰਤਾਂ ਨਾਥ ਨਵਾਖ ਦਿਲਾ ਨਾਤੀ ਮੈਂ ਭੱਜਾਂ ਮੌਲਾ ਨਾ ਭੱਜੇ ਤਾਂ ਮੈਂ ਅਲੀ ਆਈ ਦੁਆ ਦਿੰਦਾ ਭਾਈ ਅੱਗੇ ਅਲੀ ਆਈ ਹਾਂ ਮੇਰਾ ਸਿੰਘ ਕਹਾਂਗਾ ਤੇਰੇ ਸਿੰਘ ਠੀਕ ਬੈਠੇ ਠੀਕ ਹੈ ਹਾਲੀ ਉਹ ਬੈਠੇ ਹਾਲੀ ਮੈਂ ਕੋਈ ਛੋਟੇ ਕੋ ਭੇਜੇ ਨੇ ਹਾਲੀ ਤੂੰ ਮੈਂ ਨਾ ਤਾਂ ਲੜ ਉਹ ਨਾਲ ਪਿੱਛੇ ਫਿਰੇ ਜਿਵੇਂ ਹੋਵੇ ਇਕਰਮਾ ਬਿਨ ਅਬੂ ਜਹਲ ਤੇ ਮਾਓ ਥਈ ਹੁਬੈਰਾ ਬਿਨ ਵਾਹਬ ਨੱਕ ਤਈ ਛਾ ਬੈਠਾ ਜੀ ਹਾਂ ਜਿਹੜਾ ਪਿਆ ਕਾਫਿਰ ਬੈਠਾ ਛਾ ਉਹ ਅਸਲ ਖਤਮ ਛਾ ਬੈਠਾ ਇਵੇਂ ਘੋੜੇ ਕੋ ਪਕੜੀ ਕਰਨ ਤਿਆ ਇਵੇਂ ਆਹਦੇ ਖੜੇ ਹਨ ਆਪਣੇ ਹੋ ਕਾਫਿਰ ਕੋ ਤਿੱਖਾ ਤੂੰ ਨਾ ਥੀ ਤੇ ਖਾ ਮਗਾਈ ਨਾ ਕਰ ਬਾਲ ਕਬਰੀ ਲੈ ਤੇ ਬਾਲ ਭੈਣ ਪਾਸੈ ਠੱਠਾ ਥੀ ਠੱਠਾ ਥੀ ਜਿਹੜਾ ਚੰਗਾ ਨਹੀਂ ਹੁੰਦਾ ਉਮਰ ਬਿਨ ਅਬਦੁਲ ਬਾਲ ਦਾ ਨਹੀਂ ਉਮਰ ਬਿਨ ਅਬਦੁਲ ਇਵੇਂ ਜਿਵੇਂ ਖੜਾ ਅੱਗੇ ਥਾਂ ਨਾ ਨੌਜਵਾਨ ਕਹਿੰਦਾ ਪੁੱਤਰੀ ਫਰਮਾਇਆ ਨਹੀਂ ਇਮਰਾਨ ਦਾ ਪੁੱਤਰ ਕਹਿੰਦਾ ਪੁੱਤਰੀ ਇਮਰਾਨ ਦਾ ਪੁੱਤਰ ਅਗਰ ਸਖੀ ਇਮਰਾਨ ਦਾ ਜਦੋਂ ਮੈਂ ਦੇਰੇ ਤੇ ਮੈਂ ਦਮ ਬੱਕਰੇ ਕਹਾਉਂਦਾ ਮੌਲਾ ਫਰਮਾਇਆ ਹੁਣ ਹੀ ਤੈਂ ਜੇ ਕਰੋੜਾਂ ਕੁੱਤੇ ਪਲਦੇ ਹੁਣ ਬੁੱਕ ਉਵੇਂ ਇਮਰਾਨ ਦੇ ਲੰਗਰ ਜਾਰੀ ਹਨ ਤਲੇ ਲੱਥੇ ਤਲੇ ਲਾਏ ਤੇ ਅਲੀ ਕੋ ਤਲਵਾਰ ਮਾਰੀਏ ਅਲੀ ਸੰਭਾਲੇ ਅਲੀ ਤਲਵਾਰ ਮਾਰੀਏ ਜਹਾਨਾ ਬਲ ਸੰਭਾਲੇ ਹਵਾ ਚੱਲੀਏ ਦੁਆ ਦਿੰਦਾ ਪਈ ਹਵਾ ਚੱਲੀਏ ਦੇਗਾਂ ਉਲਟੇ ਉੱਠ ਬੰਨਣ ਸੁਫਿਆਨ ਉੱਠਦੇ ਜਦ ਚੜੇ ਹੁੰਦੇ ਗੋਡੇ ਬੱਧੇ ਪਏ ਹਾਂ ਤਰੀ ਲੱਤਾਂ 'ਤੇ ਭਜੇਦਾ ਕੇ ਜੀ ਹਾਂ ਇਹਦੇ ਧਾਰ ਇਹਦੇ ਧਾਰ ਥੀ ਹੈ ਉੱਥੇ ਚਾਰ ਪੰਜ ਔਰਤਾਂ ਵਜਨ ਪੁੱਛੇ ਨੇ ਕਿਹੀ ਲੜਾਂ ਦੇ ਕਿਉਂ ਵਧੇ ਭਜਦੇ ਮੈਂ ਕਿਤੇ ਇੱਕ ਔਰਤ ਕਿ ਤੇਰਾ ਫਿਰਾ ਉਮਰ ਬਿਨ ਅਬਦੁਲ ਲੜਨ ਗਏ ਬੋਲਾ ਕਿਆ ਥੇ ਉਹਾਂ ਕਿਆ ਅਬੂ ਤਾਲਬ ਦਾ ਬਾਲ ਨਹੀਂ ਅਲੀ ਹਾਂ ਉਹ ਤੇਰੇ ਫਿਰਾ ਕਤਲ ਕਿਤੇ ਦੇਖ ਤਾਂ ਕਹਿੰਦੇ ਹੁਣ ਮਈਆ ਤੇ ਵੇਸਾਂ ਕਾਤਲ ਸ਼ਰੀਫ ਹੈ ਆਬਾਦ ਵਜੀ ਵਾ
آکھس دو قرآن کو آکھس آؤ تھائیں جلو جتھا میرا بھرا قتل تھا پے آکھے نے آواں دسی آکھے نے آپے تا آکھے وے جو عمران دا پتر ہے تنا علی اس پیو عمران ہوئے پتر علی ہوئے مرے بھرا ونجے بھین تے علی روکے کیوں آئی ہیں علی روکے کیوں آئی جلو کدا ہوں کانا روکے سے پانچ عورتوں جو ٹوریا نا تو بھین ٹر نہیں سکی تو اٹھی ہے تو بیٹھی ہے امیر سمجھے بھین ہی ہے جی نہیں ٹر پی سکتی بس دار ہیں جی میں ہوں میں میرے مولا جی جدہ قریب آئی ہے نا میرے خیال پرانے نظم صاحب دے پڑھے ہیں والا امیر کائنات کند کر کھڑے مت ڈر ون دے بھرا کو مل گنے بھرا دا ہاتھ ڈٹھس والا پیر تھن ابا کبا ڈٹھی ہے والا آکھیس کوئی بیاہ مارے ہاں نا بھرا موئے کو آکھیس کوئی بیاہ ماری ہا کدا ہوں ٹھنڈے پانی نہ پیوا ہا نو کپڑا نہ بدلا ہا ہوں سارے کام کرے سا قاتل شریف ہے جکو ماریا ہے تے لٹیا نا مو میں نہ کہہ رہا جو محبت الدی دی دا مومنہ کہہ رہا جرما بطول دی دھی دا میں ان پڑھ نہیں سکتا خام خا علی دی دھی کو شام چنیونا ہانے شام کوئی لکھ میل نہ ہا نیونا ہی ہانے تاں جن جا دائیں ہی باہر نہ آیا ہن قائد تا میں نہیں یکھیں دا تبلیغ دکتے علی دی دھی کو گھیٹ گئن الٹے پند کرائنے کر بدا کنو کوفہ کوفہ تو دیوانیہ جتھا تھک پوے ہا والا باہر ہے ہا کوفہ تو دیوانیا دیوانیا تو قادسیہ قادسیہ تو بغداد بغداد تو تقریت تقریت تو موصل جڑے شہر گنے دا پیا چلا گزری گانی علی اکبر دی شادی دے کانڈھی اوتے چھتے تے چڑھے بیٹھے ہاں اوتے اوتے چڑھے بیٹھے ہاں یا کوج نہ دی ہے ایسا کو میں نبی دی تھی یا ابا تو جیو ہو علی اکبر دی شادی دے کاندھے اتے چھتے دے چلے بیٹھا جتھوں نبی دی تھی گزر دی ہائی کدہوں باہر آن دی ہائی کدہوں ٹرپم دی ہائی مومنہ کربلا کنو کوفہ کوفہ تو دیوانیا دیوانیا تو قادسیہ قادسیہ تو بغداد بغداد تو تقریر تقریر تو موصل موصل تو سنجار عین الورد حرام راس العین کلیسا جرجیز کلیسا زہرا سر مدین شہر کفر تاب ہمات مومنہ مومنہ تیں سنے میں پڑھے زینب کیتے مومنہ تو میں پڑھ دا پیا تو سن دا پی علی دی دھی کیتے علی دی دھی کیتے آباد ہوئے جی میں ہوئے کربلا کن کوفہ دیوانیا قادسیا بغداد تقریت عباس دے بعد جڑی قید کاتے رولے نے نا اے راہ کان ہا جن جن کو سیدے قتل کیتے کمینے کو انہیں خط لکھیا سارے جوان مارے گئے کیا تھی پیا محمد دھیاں قائد نے سارے شہر ہیں کنوں گزار کربلا کنوں کوفہ دیوانیا قادسیا بغداد تقریت موصل سنجار عین الورد حرام راس العین کلیسا جرجیز کلیسا زہرا سر مدین شہر کفر تاب حماد قیتین سبور بال بک دمشق شام دا خونی پتن نو میل نہ ٹرن والی علی دی دھی جے جا دایا نہ ٹریا ہاں شام دے خونی پتن تے جدوں سائن شام کو فتح کیتے اتنی دیر کان ہی لگی تنے جنگ نہ ہائی ظلم دیر نہیں لگی شام جو فتح تھی گئے دشمن حل بیت آخری جملہ پردا پئی بکھلا گئے یزید بن معاویہ بکھلا گیا امام کو ساتھ چاہیے گھر ونجو تو چھٹی ہے وے سائن فرمایا گھر او تے نہ ویسا جتی لٹ دا مال نہ ملے دیکھا تو صحیح دور کے جھے
لٹ دا مال میں ہن کیا کہ لٹ دا مال تا کہن ہا نبی دی دھی دا مال ہا گنڑی دے وچ بعد تے ہے گنڑی سان کھولیے بی وچھائیے سان لٹ دا لٹ دا مال لٹیا نے ہن کو چاتے کی تھوں دور چاتے نہ کہ ہن سکینہ دے یا چولا چاچا کہ اصغر دا ہے یہ اکبر دا ہے یہ آن محمد دا ہے جنہیں سارے سائن لے کے دے سجاد کے بدھو اما گھر جنہوں سائن فرمائے میرے بھیرا حسین دی کمیز کہنی میرے بھیرا حسین دی کمیز کہنی یزید کو ناک میرے بھیرا دی کمیز نہ ملی تا میرا مدینہ جی کیا بچے میں گھر نہ ویسا یزید کو کہنے محمد دی دھی یاد یہ حسین دی کمیز لٹی گئے یزید کمینے آکے دھی رسول کو آکھو تو آکو شام نہیں لٹیا تھا کو کائنات لٹیے تو آکو دنیا لٹے کوئی کتھوں دہا کوئی کتھوں دہا لٹیں دا رہ گئے تو آکو ہر کہیں لٹے پتہ نہیں کہیں دی لٹے جو حسین دا کمیز ہے پتہ کہیں لٹے تو آکو کائنات جو تو آکو لٹیں دی رہی ہے سائن فرمائے میں محمد دی دھیا جائے میرے بھرا دا کمیز لاتے میں لہ دی کھڑیا کائیں لاتے اس حاق میں جویریے لاتے ہے کی تھا ہوں دے کمینے دے گھر ونجو چاو جون دا توں میں رکھے اس حاق میں جویریا کمیز جاوان گے جرے سادات دے بال بچ دے ہن سارے انتظار تے کھڑن کڈوں چولا اسے ہر بال اٹھا کڑا کڈوں کمیز اسے کڈوں چولا اسے مامے دا چولا چاچے دا چولا حسین دا چولا بھرا دا چولا حسین دی کمیز ہے وہ غریب حسین تیرا چولا پہ ہم دے چلا تم تا نہ آئے ہیں حساب میں جویریا کہ اے کمیز ہے یزید آکھے کہیں کچھ ہو تو کمیز کو کھولے دیکھوں کمیز ہو ہے متن دھی دہرا دیا کہ چولا نہیں یقین تھی وہ جو شبیر دا کمیز ہے مومنہ جو نے حسین دی کمیز کھولی ہے نے او جان آئی جدہ دیر رہ ہوئے جان ہجری زخمی نہ ہوئے سین ہاں نہ لات گیا مجھے بھرا غریب دا چولا